ਗੱਲ ਕੀ ਸੀਗੀ, ਅਸੀਂ ਸ਼ੋਅ ਲਾਉਣ ਜਾਣਾ ਸੀਗਾ ਅਤੇ ਗੱਡੀ ਅਸੀਂ ਬਾਹਰ ਰੋਕ ਕੇ, ਸੋ ਪਲਾਜ਼ੇ ਦੇ ਵਿੱਚ ਪਾਰਕਿੰਗ ਉੱਥੇ ਜ਼ਿਆਦਾ ਪੈਂਦੀ ਹੈ, ਏਅਰਪੋਰਟ 'ਤੇ ਰੋਕੀ ਨਹੀਂ, ਹੈ ਨਾ, ਅਤੇ ਖੋਸੇ ਬਾਈ ਦੇ ਔਫਿਸ ਰੋਕੀ, ਉਹ ਕਹਿੰਦਾ ਵੀ ਅੰਦਰ ਕਰ ਦਿਓ, ਭੁੱਲ ਗਏ, ਉਹ ਤੋੜ ਕੇ ਸਮਾਨ ਸੀਗਾ ਲੈ ਕੇ ਕੱਢ ਕੇ, ਸੋ ਪਹਿਲਾ ਸ਼ੀਸ਼ਾ ਇਹ ਤੋੜਿਆ ਵੀ ਕੁਛ ਲੱਭ ਜੂ, ਦੂਜਾ ਸ਼ੀਸ਼ਾ ਤੋੜਿਆ ਵੀ ਸਾਲਾ ਕੁਛ ਲੱਭਿਆ ਹੀ ਨਹੀਂ, ਠੀਕ ਹੈ, ਇਸ ਕਰਕੇ ਬਸ ਉਹ ਗੱਡੀ ਚੌਥੇ ਪਤਾ ਲੱਗਿਆ ਕੋਈ ਨਹੀਂ ਸੀਗਾ, ਗੱਡੀ ਖਾਲੀ ਸੀ, ਇਸੇ ਕਰਕੇ ਬਸ ਮਾੜਾ ਮੋਟਾ ਜੋ ਸੀਗਾ ਲੈ ਗਏ ਸਮਾਨ ਸਮੂਨ ਕੱਢ ਕੇ, ਪਰ ਉਦੋਂ ਬਾਅਦ ਫਿਰ ਮੇਰਾ ਐਕਚੁਲੀ ਮੇਨ ਸੀਗਾ ਵੀ ਦਿਲ ਨਹੀਂ ਲੱਗਦਾ ਸੀ ਉੱਥੇ ਚੰਗੀ ਗੱਲ ਵੀ ਸੀਗੀ ਥੋੜੀ ਜਿਹੀ, ਬੜੇ ਚਿਰ ਦੀ ਲਾਈ ਹੋਈ ਸੀ ਉਧਰੋਂ ਪੀ ਆਰ ਆ ਗਈ, ਫਿਰ ਆਪਣਾ ਅਸੀਂ ਦੋਨਾਂ ਨੇ ਡਿਸਾਈਡ ਕੀਤਾ ਵੀ ਕਾਹਨੂੰ ਹੁਣ ਖਰਾਬ ਕਰਦੇ ਨੇ ਪੇਪਰ, ਵੀ ਚੱਲ ਜਾਇਆ ਉਹਨੇ, ਫਿਰ ਲੋਕਡਾਊਨ ਹੋ ਗਿਆ। ਲੋਕਡਾਊਨ ਐਸੀ ਚੀਜ਼ ਸੀ ਕਿ ਜਿਹੜੀ ਚੀਜ਼ ਮੇਰੇ ਨਾਲ ਸਾਰਿਆਂ ਨੂੰ ਹਿਲਾ ਕੇ ਰੱਖਤਾ ਸੀ, ਅਸੀਂ ਕਿਉਂਕਿ ਸੋਚਿਆ ਨਹੀਂ ਸੀ ਕਦੇ ਵੀ ਇੱਦਾਂ ਕੰਮ ਰੁਕਣਗੇ, ਐਂ ਹੋਏਗਾ ਸਾਰਾ ਕੁਛ, ਅਸੀਂ ਕਿਹਾ ਯਾਰ ਜੀ ਫਿਰ ਰੱਬ ਨਾ ਕਰੇ ਕਦੇ ਇੱਦਾਂ ਦਾ ਫਿਰ ਆਉਂਦਾ, ਅਤੇ ਫਿਰ ਕਿਉਂ ਨਾ ਵੀ ਆਪਾਂ ਨੂੰ ਇੱਕ ਸੇਫ ਸਾਈਡ ਆ ਪਰਮਾਤਮਾ ਨੇ ਉਹ ਦਿੱਤਾ, ਫਿਰ ਤਾਂ ਅਸੀਂ ਉਹ ਡਿਸੀਜਨ ਲੈ ਲਿਆ ਸੀ ਉੱਥੇ ਜਾਣ ਦਾ। ਜਿਹੜੀਆਂ ਕੁੜੀਆਂ ਦਾ ਦਿਲ ਹੁੰਦਾ ਨਾ ਬੜਾ ਬੜਾ ਕਮਜ਼ੋਰ, ਮਤਲਬ ਕਿ ਕਾਈਂਡ ਆਫ ਥੋੜ੍ਹਾ ਜਿਹਾ ਨਾ ਕਮਜ਼ੋਰ ਹੁੰਦਾ ਆ, ਸੋਫਟ ਕਹਿ ਸਕਦੇ, ਸੋਫਟ ਸੋਫਟ ਕਾਈਂਡ ਆਫ ਕਹਿ ਸਕਦੇ ਕਿ ਉਹ ਨਾ ਇੰਨਾ ਹਾਰਡ ਨਹੀਂ ਹੁੰਦਾ ਕਿ ਉਹ ਕਦੇ ਵੀ ਕਿਸੇ ਵੀ ਯੂਨੋ, ਇਹ ਤਾਂ ਬਹੁਤ ਵੱਡਾ ਇੰਸੀਡੈਂਟ ਸੀਗਾ, ਛੋਟੀ ਚੀਜ਼ ਨੂੰ ਵੀ ਫੇਸ ਕਰ ਪਾਉਣ। ਇਨਫੈਕਟ ਕਈ ਯੂਨੋ ਸਟਰੋਂਗ ਤਾਂ ਹਰ ਕੋਈ ਹੁੰਦਾ ਹੀ ਹੁੰਦਾ, ਇਹਨਾਂ ਨੇ ਅੱਜ ਦੇ ਟਾਈਮ 'ਚ ਹਾਲਾਤ ਬਣਾ ਦਿੰਦੇ ਨੇ ਸਟਰੋਂਗ, ਬਟ ਫਿਰ ਵੀ ਜਦੋਂ ਵੱਡਾ ਇੰਸੀਡੈਂਟ ਹੁੰਦਾ ਹੈ ਨਾ ਤਾਂ ਬੰਦਾ ਡਰ ਜਾ ਜਾਂਦਾ ਹੈ, ਹੈ ਨਾ, ਆਪਣੀ ਸੇਫਟੀ, ਹਸਬੈਂਡ ਦੀ ਸੇਫਟੀ। ਇਹ ਕਹਿੰਦੇ ਨੇ ਕਿ ਕੁੜੀ ਇੱਕ ਵਾਈਫ ਦੇ ਉੱਤੇ ਹੀ ਪੂਰਾ ਘਰ ਡਿਪੈਂਡ ਹੁੰਦਾ ਆ, ਉਸ ਟਾਈਮ ਤੁਹਾਡਾ ਕਿਵੇਂ ਦਾ ਰਵੱਈਆ ਸੀਗਾ ਕਿ ਐਕਚੁਅਲ 'ਚ ਜਦੋਂ ਇਹ ਚੀਜ਼ ਹੋਈ ਐਂਡ ਜਦੋਂ ਉਸ ਤੋਂ ਬਾਅਦ ਡਿਸੀਜਨਸ ਲੈਣੇ ਔਖੇ ਸੀਗੇ ਜਾਂ ਬਿਲਕੁਲ ਐਵੇਂ ਸੀਗਾ ਕਿ ਨਹੀਂ ਅਸੀਂ? ਨਹੀਂ, ਮੈਂ ਇਸ ਚੀਜ਼ ਨੂੰ ਕਾਫੀ ਫਨ 'ਚ ਲਿੱਤਾ ਸੀ ਐਕਚੁਅਲੀ। ਜਿਹੜੀ ਮੈਂ ਵੀਡੀਓ, ਜਿਹੜੀ ਵੀਡੀਓ ਗਈ ਸੀਗੀ ਸਾਰੇ ਚੈਨਲਸ 'ਤੇ, ਉਹ ਮੈਂ ਕੈਪਚਰ ਕਰ ਲਈ ਆ, ਉਹ ਐਸੀ ਵੀਡੀਓ ਬਣਾਈ ਕਿ ਉਹ ਮਤਲਬ ਪਤਾ ਨਹੀਂ ਕਿੱਥੇ ਕਿੱਥੇ ਪਹੁੰਚ। ਗੱਲ ਕੀ ਸੀਗੀ, ਅਸੀਂ ਸ਼ੋਅ ਲਾਉਣ ਜਾਣਾ ਸੀਗਾ ਅਤੇ ਗੱਡੀ ਅਸੀਂ ਬਾਹਰ ਰੋਕ ਗਏ, ਸੋ ਪਲਾਜ਼ੇ ਦੇ ਵਿੱਚ ਪਾਰਕਿੰਗ ਉੱਥੇ ਜ਼ਿਆਦਾ ਪੈਂਦੀ ਹੈ, ਏਅਰਪੋਰਟ 'ਤੇ ਰੋਕੀ ਨਹੀਂ, ਹੈ ਨਾ, ਅਤੇ ਖੋਸੇ ਬਾਈ ਦੇ ਔਫਿਸ ਰੋਕੀ, ਉਹ ਕਹਿੰਦਾ ਵੀ ਅੰਦਰ ਕਰ ਦਿਓ, ਭੁੱਲ ਗਏ, ਉਹ ਤੋੜ ਕੇ ਸਮਾਨ ਸੀਗਾ ਲੈ ਕੇ ਕੱਢ ਕੇ, ਸੋ ਪਹਿਲਾ ਸ਼ੀਸ਼ਾ ਇਹ ਤੋੜਿਆ ਵੀ ਕੁਛ ਲੱਭ ਜੂ, ਦੂਜਾ ਸ਼ੀਸ਼ਾ ਇਹ ਤੋੜਿਆ ਵੀ ਸਾਲਾ ਕੁਛ ਲੱਭਿਆ ਹੀ ਨਹੀਂ, ਠੀਕ ਹੈ, ਇਸ ਕਰਕੇ ਬਸ ਉਹ ਗੱਡੀ ਚੌਥੇ ਪਤਾ ਲੱਗਿਆ ਕੋਈ ਨਹੀਂ ਸੀਗਾ, ਗੱਡੀ ਖਾਲੀ ਸੀ, ਇਸੇ ਕਰਕੇ ਬਸ ਮਾੜਾ ਮੋਟਾ ਜੋ ਸੀਗਾ ਲੈ ਗਏ ਸਮਾਨ ਸਮੂਨ ਕੱਢ ਕੇ, ਪਰ ਉਦੋਂ ਬਾਅਦ ਫਿਰ ਮੇਰਾ ਐਕਚੁਅਲੀ ਮੇਨ ਸੀਗਾ ਵੀ ਦਿਲ ਨਹੀਂ ਲੱਗਦਾ ਸੀ ਉੱਥੇ ਕਰਪੋਰਟ ਲੈ ਗਿਆ ਸੀ। ਮੈਂ ਸ਼ੁਰੂ ਤੋਂ ਹੀ ਜਾਣਾ, ਮੈਂ ਜਦੋਂ ਪਹਿਲਾਂ 2000